जाने मैं भी जाना है। केले दे किवें बने ने खा लिया दो ਉੱਥੇ ਹੀ ਪਈ ਕੋਲੇ ਵਿੱਚ ਕਿਹੜੇ ਕੋਲੇ ਵਿੱਚ ਕੱਪ 'ਚ ਵੀ ਪਈ ਆ ਤੇਰੇ ਪਾਪਾ ਕੋਲ ਪੁੱਛ ਕੋਲ ਜਾ ਵਾਸ਼ਰੂਮ ਕਰ ਲਓ ਅੱਛਾ 1 ਮਿੰਟ ਜਾ ਭਾਈ ਨੂੰ ਚਾਹ ਤੇ ਦੇ ਜਿਹੜੀ ਕੋਲੇ 'ਚ ਪਈ ਸੀ ਕੱਪ 'ਚ ਪਾ ਕੇ 1 ਮਿੰਟ पीला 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 पीटी जी लेट हो जाएगा मैं जाना है फिर थोड़े नाल जल्दी करो स्कूले हाँ और पापा ने क्या दे दे मामा वीडियो बना दी भी है
ਮੈਂ ਸਕੂਟੀ ਦੇ ਜਾਣਾ ਤੂੰ ਫੀਸ ਜਿਹੜੀ ਕੱਲ ਕੱਢੀ ਸੀ ਤਾਂ ਚੋਰੀ ਤੇ ਜੇ ਅੱਗੋਂ ਤੂੰ ਕੀਤੀ ਤਾਂ ਮੈਂ ਤੇਰੀ ਲੱਤਾਂ ਵੇਖੀ ਤੋੜਦੀ ਕੱਲ ਤੇ ਮੈਂ ਤੈਨੂੰ ਛੱਡ ਦਿੱਤਾ ਈ ਅੱਗੋਂ ਨਹੀਂ ਮੈਂ ਛੱਡਣਾ ਤੈਨੂੰ ਪੀ ਲੈ ਡੋਲ ਜਾਣੀ ਰਾਤ ਮੰਗੋ ਰਾਤ ਮੰਗੋ केला वे तो थोड़ा इतना थले कर देंगे ਜ਼ਿਆਦਾ ਕਿਉਂ ਕਰ ਦਿੱਤਾ ਜੇ ਮੈਂ ਵੀਡੀਓ ਦੇ ਹਿਸਾਬ ਤੇ ਕੀਤਾ ਈ केला बाहर होया पे ਕੇਲਾ ਉਠਾ ਚਲੋ ਕਹਿ ਰਹੀ ਇੱਥੇ ਅੱਜ ਕਰ ਲੈਨੇ ਆਪਾਂ 5 ਕੇਲਾ ਖਾ ਲੈਨੇ ਆ ਤੇ ਸਹੀ ਹੋ ਗਿਆ